हाँ जी, सत श्री अकाल। मेरा नाम दीप है ते मैं यूक्रेन दे बारे वीडियो बनाउंदी आ। ते अज दा मेरा टॉपिक है कि सारी ग्रोसरी कित्थों मिलदी है, आपां तुहानू उस बारे एक्सप्लेन करांगे। ते यो जिहड़े रशियन चीज दा नाम हैगा एक्टेवे, ते इत्थों तुसीं सारी ग्रोसरी एक जगह तों लै सकदे आ। आ देखो इत्थे सारे फर्स्ट वाला फ्रूट पए ने, इन्हां दा अलग अलग रेट है। मिक्स फ्रूट है, ते उस तो बाद देखो इधर पानी पिया है, ठीक है। गैस वाला ते विदाउट गैस दा है, तुसी ये भी इत्थों लै सकदे आ। उस तो अगे आगे फ्रूट, आ देखो फ्रूट भी मिक्स ही है सब कुछ। इत्थे पालक भी मिलती है सेम इंडिया वाली, ते मैंगो ते कीवी, ते उपर पए ने अंगूर। अंगूर काफी किस्म दे हुंदे आ, ते उहदा अलग अलग रेट है। ते उस तो बाद देखो सेम इंडिया वाले मशरूम भी है, ते इसका भी देख लो तुसी रेट देख सकते हो। उस तो अलावा अगे इन्हां दी जो भी ड्रिंक वगैरह आंदी है वह सारी पई है अगे। तुसी जे किसी ने जिवें कोक पैप्सी वगैरह कोई भी ड्रिंक लैनी है तुसी इत्थों लै सकते हो। इहदा भी अलग अलग रेट थानू दिखाता आपां कि इसका रेट है। उस तो अलावा अगे बच्चों वाला फ्रूट भी सब मिलता है इत्थे। ते उस तो अलावा आप दिखा रहे हैं थोनू जिवें पॉपकॉर्न वगैरह, देखो लो तुसी लेके लै भी सकते हैं, ते थोनू बने बनाए भी मिल जाते, थोड़े ते डिपेंड है भी तुसी बनाने हैं जां इस तरह ही लेने हैं। उस तो अलावा देखो बिस्कुट वगैरह सेम वधिया अच्छी रेंज ते, वैसे इन्हां दा जिहड़ा रेट आ अप डाउन हुंदा रहिंदा है, कदे घट ते कदे वध डिस्काउंट ते लग जांदे ने। तुसी किसी भी तरह दे चॉकलेट वगैरह कोई भी तुसी बिस्कुट लैणा थोनू सारू इस स्टोर तो मिल जाणगे, ते केक वगैरा सारा कुछ ठीक है। उस तो जे तुसी कॉफी पीनी है, तुसी जड़ी भी कॉफी लैनी है, वो तुसी उसका अलग अलग रेट है, तुसी उसके हिसाब से ले सकते हैं। अगे खुद ही अपने जिवें इत्थे बनांदे ने ब्रेड वगैरा ते खुद बनांदे ने, इन्हां दा भी अपना अलग अलग रेट है। उस तो अलावा आप देखते अगे करदे चॉकलेट वगैरा की गल। आ देखो चॉकलेट आप थानू दिखा दिता है 345-70 सेंट कुछ रेट गरीब नी आते हैं, सारे आप दिखा दिने। अगे टॉफी वगैरह तुसी कोई भी टॉफी लैनिया ने, आ देखो टॉफिया ने अगे ठीक है, फिर खुलिया भी मिलदिया ने। ते जिवें 20 रुपए दियां 100 ग्राम, 17 रुपए दियां 100-17 रुपए दी 1 ग्राम, सॉरी 100-100 ग्राम, इस तरह उन्हां दा मिलदिया ने, तुसी कोई भी चूज करके लै सकते हो। इन्हां दा रेट है अगे दिखावे, जिवें तुसी काजू वगैरा बदाम ठीक है, कल्ले बदाम लैने ने रेट है इसका ठीक है। ते आपां तुहानू दिखा रहे हैं कि ए रेट दे बेस तुसी कोई भी इत्थों चीज लै सकते हैं, सारी थोनू एक स्टोर से मिल जूगी। जिदा इंडिया दे विच देखदे नहीं आपां कद्दू दे सब्जियां आ गईयां, ये आलू ने दो वरायटियां ने, के वाले आलू ते एक वे वाले आलू, इनका अलग अलग रेट आ जिहड़े 7 रुपए दे आ ते 14 रुपए दे आ। अगे थानू खीरे दिखाने आ, ए वाले खीरे ते दो तरह के खीरे, एक ये वाले खीरे आ। उस तो अगे आपां देखो इंडिया वाली सेम गोभी दिखाने, गोभी मूलियां ते सगमला ठीक है। ते जिहड़े इत्थे दे जिहड़े टमाटर ने बहुत किस्मां दे, देखो छोटे वाले आ गए, बड़े वाले आ गए, इन्हां दा अलग अलग चार टाइप दे इत्थे, इनका अलग अलग रेट है ठीक है। आ देखो सेम नाशपातियां ने, अज बहुत रश आ तां ज्यादा बहुत आवाज आ रही है। ते देखो अगे सेब दिखाने आ, विच फ्रूट मिक्स किते हुए ने। ते आ देखो एप्पल है, काफ़ी तरह काफ़ी प्रकार के ने, अलग अलग इनका रेट है। ते जिहड़ा ये फ्रूट है इन्हां दा कोई ना अपना फ्रूट है, इस बारे मैनू कोई नॉलेज नहीं है। ते अनार भी है देखो, इसका भी अलग रेट है, 4.42 दे ने। आ देखो इत्थे बनाना ने, ते ऑरेंज भी काफ़ी टाइप दे इत्थे। आ देखो एक तो बड़े वाले ऑरेंज है, ये ऑरेंज है ये 32 दे आ, ये वाले लैम नींबू आ, इस तरह के बहुत प्यारे आ। उस तो अलावा छोटे वाले ऑरेंज आ गए, एक बड़े ऑरेंज दिखाए सी, ये आपां ना छोटे वाले साइज दे ऑरेंज दिखा रहे हैं। आ देखो इत्थे नारियल भी मिलता है, ते ये सारा फ्रूट है इन्हां दा।
ਤੁਸੀਂ ਦੇਖ ਸਕਦੇ ਆ ਆ ਦੇਖੋ ਸੇਬ ਕਾਫੀ ਕਿਸਮਾਂ ਦੇ ਨੇ ਆ ਸੇਮ ਲੌਕੀ ਪਈ ਆ ਤੁਸੀਂ ਠੀਕ ਹੈ ਨਾ ਇਹਦਾ ਰੇਟ ਦੇਖ ਲਓ ਤੇ ਆ ਦੇਖ ਲਓ ਜਿਹੜੀ ਸ਼ਿਮਲਾ ਮਿਰਚ ਆ ਤਿੰਨ ਪ੍ਰਕਾਰ ਦੀ ਹੈ ਯੈਲੋ ਵਾਲੀ ਤੇ ਰੈੱਡ ਵਾਲੀ ਤੇ ਗ੍ਰੀਨ ਵਾਲੀ ਆ ਦੇਖੋ ਇੱਥੇ ਅਦਰਕ ਇੱਧਰ ਲਸਣ ਅੱਗੇ ਗੋਭੀ ਹੈ ਵੀ ਤਿੰਨ ਪ੍ਰਕਾਰ ਦੀ ਇੱਕ ਏ ਵਾਲੀ ਲੰਬੀ ਵਾਲੀ ਹੈ ਇੱਕ ਏ ਕਲਰ ਦੀ ਹੈ ਇੱਕ ਤੁਹਾਨੂੰ ਆਪਾਂ ਨੋਰਮਲ ਦਿਖਾਉਂਦੇ ਜੋ ਸੇਮ ਹੁੰਦੀ ਆ ਆਹ ਪਿਆਜ਼ ਆ ਠੀਕ ਹੈ ਜੀ ਉਸ ਤੋਂ ਇਲਾਵਾ ਇਹ ਵਾਲੀ ਇਹ ਇੰਡੀਆ ਵਾਲੀ ਹੈ ਸੇਮ ਇਹ 11 ਰੁਪਏ ਕੁਛ ਗਰੀਬਨਾਂ ਦੀ ਆ ਅਤੇ ਇਹ ਗਾਜਰ ਨੇ ਇਹ ਸਾਰੀਆਂ ਇਸ ਟਾਈਮ ਨਾ ਸਬਜ਼ੀਆਂ ਬਹੁਤ ਘੱਟ ਨੇ ਕਿਉਂਕਿ ਸਰਦੀ ਸ਼ੁਰੂ ਹੋ ਚੁੱਕੀ ਹੈ ਗਰਮੀਆਂ ਦੇ ਵਿੱਚ ਇੱਥੇ ਸਾਰੀਆਂ ਸਬਜ਼ੀਆਂ ਮਿਲਦੀਆਂ ਅਤੇ ਇਸ ਟਾਈਮ ਥੋੜ੍ਹੀਆਂ ਜਿਹੀਆਂ ਸਬਜ਼ੀਆਂ ਘੱਟ ਮਿਲਦੀਆਂ ਔਰ ਇਹਨਾਂ ਦਾ ਰੇਟ ਵੀ ਜਿਹੜਾ ਹੁੰਦਾ ਬਹੁਤ ਜ਼ਿਆਦਾ ਹੁੰਦਾ ਹੈ ਅੱਗੇ ਆਪਾਂ ਦਿਖਾ ਸਕਦੇ ਜਿਵੇਂ ਆਹ ਨਾ ਇਹਨਾਂ ਦਾ ਨਾ ਅਚਾਰ ਹੈ ਅਚਾਰ ਇਹਨਾਂ ਦਾ ਇਸ ਤਰ੍ਹਾਂ ਦਾ ਜਿਵੇਂ ਆਹ ਤੁਹਾਨੂੰ ਆਵੇ ਜੇ ਤੁਸੀਂ ਮਟਰ ਲੈਣੇ ਆ ਠੀਕ ਹੈ ਇਹ ਵੀ ਲੈ ਸਕਦੇ ਆ ਅਤੇ ਇਹਦਾ ਅਲੱਗ ਅਲੱਗ ਜਿਵੇਂ ਸੌਸ ਵਗੈਰਾ ਹੈਗੀ ਆ ਕਾਫੀ ਪ੍ਰਕਾਰ ਦੀ ਸੌਸ ਵਗੈਰਾ ਤੁਸੀਂ ਕੋਈ ਵੀ ਸੌਸ ਲੈ ਸਕਦੇ ਆ ਇਹ ਆਪਾਂ ਦਿਖਾਤਾ ਅੱਗੇ ਆਪਾਂ ਤੁਹਾਨੂੰ ਦਿਖਾਉਣੇ ਜਿਹੜਾ ਤੇਲ ਆ ਇਹਨਾਂ ਦਾ ਕਾਫੀ ਕਿਸਮਾਂ ਦਾ ਤੇਲ ਆ ਇਹਨਾਂ ਦਾ ਅਲੱਗ ਅਲੱਗ ਰੇਟ ਆ ਦੇਖੋ ਤੇਲ ਇਹ ਵਾਲੇ ਆਪਾਂ ਯੂਜ਼ ਕਰਦੇ ਹਾਂ ਉਸ ਤੋਂ ਦੇਖੋ ਆਹ ਮਸਾਲੇ ਪਏ ਨੇ ਸਾਰੇ ਤੁਸੀਂ ਕੋਈ ਵੀ ਮਸਾਲਾ ਜਿਵੇਂ ਇਹਦੇ 'ਚ ਧਨੀਆ ਹੈਗਾ ਇਹ ਠੀਕ ਹੈ ਕਾਲੀ ਮਿਰਚ ਵੀ ਆ ਹਲਦੀ ਵੀ ਆ ਦੇਖੋ ਹਲਦੀ ਪਈ ਹੈ ਇਹ ਹਲਦੀ ਹੈ ਇਹ ਵਾਲੀ ਲਾਲ ਮਿਰਚ ਵੀ ਮਿਲਦੀ ਹੈ ਠੀਕ ਹੈ ਅਤੇ ਇਹ ਅਲੱਗ ਅਲੱਗ ਮਸਾਲੇ ਨੇ ਇੱਕ ਆਹ ਪਈ ਲਾਲ ਮਿਰਚ ਤੁਹਾਨੂੰ ਕੁਛ ਵੀ ਇੰਡੀਆ ਤੋਂ ਲੈ ਕੇ ਆਉਂਦੀ ਨਹੀਂ ਹੈ ਤੁਹਾਨੂੰ ਸਭ ਕੁਛ ਇੱਥੋਂ ਹੀ ਮਿਲ ਜਾਏਗਾ ਆਰਾਮ ਨਾਲ ਲਾਲ ਮਿਰਚ ਹਲਦੀ ਨਮਕ ਹੈ ਨਾ ਇਹ ਬਾਕੀ ਆ ਮੈਗੀ ਵਗੈਰਾ ਪਈ ਹੈ ਜਿਵੇਂ ਅਲੱਗ ਅਲੱਗ ਪ੍ਰਕਾਰ ਦੀ ਹੈ ਇਹ ਖੰਡ ਪਈ ਹੈ ਸਾਰੀ ਦੇਖ ਲਓ ਚੀਨੀ ਇੱਧਰ ਦੇਖੋ ਆਹ ਇੰਡੀਆ ਵਰਗੀ ਤੁਹਾਨੂੰ ਦਿਖਾਉਂਦੇ ਹਾਂ ਇਹ ਚੌਲ ਹੈ ਉਹਦਾ ਜਿਵੇਂ ਜਿਵੇਂ ਜਿਹੜੀ ਤੁਸੀਂ ਵਰਾਇਟੀ ਲਾਉਂਗੇ ਉਸਦੇ ਹਿਸਾਬ ਨਾਲ ਉਹਦਾ ਰੇਟ ਹੈ ਆਹ ਛੋਲਿਆਂ ਦੀ ਦਾਲ ਪਈ ਹੈ ਇਹ ਆਪਾਂ ਜ਼ਿਆਦਾਤਰ ਯੂਜ਼ ਕਰਦੇ ਹਾਂ ਇੱਧਰ ਸਾਰੇ ਨਿਊਡਲ ਵਗੈਰਾ ਪਏ ਨੇ ਉਸ ਤੋਂ ਬਾਅਦ ਜਿਹੜਾ ਇਹ ਆਟਾ ਦਿਖਾਉਣੇ ਆਪਾਂ ਤੁਹਾਨੂੰ ਆਪਾਂ ਦੇਖੋ ਗਰੀਨ ਵਾਲਾ ਆਟਾ ਵੀ ਆ ਅਤੇ ਇਹ ਵਾਲਾ ਆਟਾ ਵੀ ਆ ਵਾਈਟ ਵਾਲਾ ਤੁਸੀਂ ਇਹਨੂੰ ਮਿਕਸ ਕਰਕੇ ਰੋਟੀ ਬਣਾਓ ਤੁਹਾਡੀ ਸੇਮ ਇੰਡੀਆ ਵਰਗੀ ਰੋਟੀ ਬਣੇਗੀ ਅਤੇ ਇੱਧਰ ਨਾਰੀਅਲ ਵਗੈਰਾ ਤੁਸੀਂ ਸਾਬਤਾ ਵੀ ਲੈ ਸਕਦੇ ਹੋ ਔਰ ਜਿਹੜਾ ਆਪਾਂ ਕੱਦੂਕਸ ਕਰਕੇ ਜਿਵੇਂ ਹੁੰਦਾ ਉਸ ਤਰ੍ਹਾਂ ਵੀ ਨਾਰੀਅਲ ਵੀ ਲੈ ਸਕਦੇ ਉਸ ਤਰ੍ਹਾਂ ਦਾ ਪੈਕ ਬੰਦ ਹੁੰਦਾ ਪੈਕ ਕੀਤਾ ਹੁੰਦਾ ਇਹਨਾਂ ਨੇ ਦਿਖਾਉਣੀ ਆ ਤੁਹਾਨੂੰ ਇਹ ਚੋਕਲੇਟ ਵਗੈਰਾ ਸਾਡੀ ਸਾਰੀ ਇੱਧਰ ਸਾਰੀ ਬ੍ਰੈਡ ਆ ਜਿਹੜੇ ਦੋ ਦਿਨ ਤਿੰਨ ਦਿਨ ਪਹਿਲਾਂ ਬਣੇ ਹੁੰਦੇ ਨੇ ਅਤੇ ਇੱਧਰ ਦੇਖੋ ਸੇਮ ਤੁਹਾਨੂੰ ਰਸ ਵੀ ਦਿਖਾਉਣੇ ਆਪਾਂ ਆਹ ਦੇਖੋ ਰਸ ਪਏ ਨੇ ਸੇਮ ਇੰਡੀਆ ਵਰਗੇ 13 ਰੁਪਏ ਕੁਛ ਗਰੀਬਨਾਂ ਦੇ ਹੈ 13 ਗਰੀਬਨਾਂ ਦੇ ਹੈ ਉਸ ਤੋਂ ਬਾਅਦ ਤੁਹਾਨੂੰ ਚੋਕਲੇਟ ਦਿਖਾਉਣੇ ਆ ਇਸ ਸਾਈਡ ਸਾਰੀਆਂ ਚੋਕਲੇਟ ਵਗੈਰਾ ਨੇ ਤੁਸੀਂ ਕੋਈ ਵੀ ਚੋਕਲੇਟ ਲੈ ਸਕਦੇ ਹਾਂ ਆਪਾਂ ਤੁਹਾਨੂੰ ਇੱਕ ਗੱਲ ਹੋਰ ਦੱਸਦੇ ਜਿਵੇਂ ਸੇਮ ਇੰਡੀਆ ਵਾਲੀ ਚਾਹ ਹੁੰਦੀ ਹੈ ਤੁਹਾਨੂੰ ਇੱਥੋਂ ਵੀ ਮਿਲ ਜਾਏਗੀ ਆਹ ਦੇਖੋ ਆਹ ਸੇਮ ਤੁਸੀਂ ਆਹ ਚਾਹ ਯੂਜ਼ ਕਰਿਆ ਕਰੋ ਇਹ ਸੇਮ ਇੰਡੀਆ ਵਰਗੀ ਚਾਹ ਹੈ ਇਹ 18-19 ਗਰੀਬਨਾਂ ਦੀ ਹੈ ਇਹ ਇਹਦਾ ਬਿਲਕੁਲ ਟੇਸਟ ਇੰਡੀਆ ਵਰਗਾ ਹੀ ਆ ਤੁਹਾਨੂੰ ਇੰਡੀਆ ਤੋਂ ਚਾਹ ਲੈ ਕੇ ਆਉਣ ਦੀ ਲੋੜ ਨਹੀਂ ਬਾਕੀ ਸਾਰੀ ਇੱਧਰਲੀ ਸਾਈਡ ਚਾਹ ਨੇ ਕੋਈ ਵੀ ਜਿਹੜੀ ਯੂਜ਼ ਕਰਦੇ ਆ ਗ੍ਰੀਨ ਟੀ ਵਗੈਰਾ ਉਹ ਸਾਰੀ ਇਸ ਸਾਈਡ ਲੱਖੀ ਹੋਈ ਆ ਬਾਕੀ ਤੁਹਾਨੂੰ ਫ੍ਰੀਜ਼ਰ ਦਿਖਾਉਣੇ ਸਬਜ਼ੀ ਜਿਵੇਂ ਹੁਣ ਸਰਦੀ 'ਚ ਇੰਨੀ ਜ਼ਿਆਦਾ ਸਬਜ਼ੀ ਨਹੀਂ ਹੁੰਦੀ ਤਾਂ ਆਪਾਂ ਇਹ ਸਬਜ਼ੀ ਲੈ ਕੇ ਆਪਾਂ ਵਧੀਆ ਸਬਜ਼ੀ ਬਣਾ ਸਕਦੇ ਹਾਂ ਇਹ ਸਾਰੀ ਫ੍ਰੀਜ਼ਰ ਕਿਤੇ ਤੁਹਾਨੂੰ ਮਿਲ ਜਾਏਗੀ ਆਰਾਮ ਨਾਲ ਇੱਧਰ ਆਈਸ ਵਗੈਰਾ ਹੈਗੀ ਆ ਸਾਰੀ ਆਈਸ ਵਗੈਰਾ ਠੀਕ ਹੈ ਅੱਜ ਕੁਛ ਜ਼ਿਆਦਾ ਹੀ ਰਸ਼ ਆ ਕਿਉਂਕਿ ਇੱਕ ਕ੍ਰਿਸਮਸ ਆ ਰਿਹਾ ਤਾਂ ਉਹਦੇ ਲਈ ਅੱਜ ਸਾਰੇ ਜ਼ਿਆਦਾ ਰਸ਼ ਆ ਇੱਧਰ ਦੇਖੋ ਤੁਸੀਂ ਕੇਕ ਲੈ ਸਕਦੇ ਹੋ ਕੋਈ ਵੀ ਮਟਕੇ ਇੱਥੋਂ ਦੁੱਧ ਦਹੀਂ ਠੀਕ ਹੈ ਆਹ ਦੇਖੋ ਸਾਰਾ ਥੱਲੇ ਦਹੀਂ ਪਿਆ ਹੈ ਤੁਸੀਂ ਉਹਨਾਂ ਦਾ ਅਲੱਗ ਅਲੱਗ ਰੇਟ ਹੈ ਇਹ ਵੀ ਦਹੀਂ ਆ 19 ਰੁਪਏ ਦਾ ਕਿਲੋ ਆ ਪਰ ਇਹ 2.5 ਹੈ ਅੱਧਾ ਕਿਲੋ ਤੁਸੀਂ ਆਹ ਦੁੱਧ ਹੈ ਇਹਦਾ ਅਲੱਗ ਅਲੱਗ ਰੇਟ ਹੈ ਆਹ ਵੀ ਦੁੱਧ ਹੈ ਚੋਕਲੇਟ ਵਗੈਰਾ ਸਾਰੇ ਇਸ ਤਰ੍ਹਾਂ ਦੇ ਰੱਖੇ ਹੈ ਇਹ ਵਾਲਾ ਆਹ ਵਾਲਾ ਦੁੱਧ ਬਹੁਤ ਵਧੀਆ ਹੈ ਇਹ ਵਾਲਾ ਦੁੱਧ ਯੂਜ਼ ਕਰਿਆ ਕਰੋ ਤੁਸੀਂ 3.2 ਹੈ ਅਤੇ ਇਹ 25 ਗਰੀਬਨਾਂ ਦਾ ਆਉਂਦਾ 25 ਪਲੱਸ ਅਤੇ ਬਾਕੀ ਪਨੀਰ ਦਹੀਂ ਦੁੱਧ ਸਭ ਕੁਝ ਤੁਹਾਨੂੰ ਇੱਥੇ ਹੀ ਮਿਲ ਜਾਏਗਾ ਪਰ ਜਿਹੜਾ ਇਹ ਵਾਲਾ ਪਨੀਰ ਹੁੰਦਾ ਨਾ ਜਦੋਂ ਇਹ ਵਾਲਾ ਪਨੀਰ ਆਪਾਂ ਸਬਜ਼ੀ ਵਗੈਰਾ ਕੁਛ ਵੀ ਬਣਾਉਣੇ ਆ ਇਹਦੇ ਪੀਸ ਨਹੀਂ ਬਣਦੇ ਇਹ ਖੁਰ ਜਾਂਦਾ ਗਾ ਅਤੇ ਆਪਾਂ ਤਾਂ ਇੱਕ ਮਲਾਈ ਅਸੀਂ
ਆਹ ਵਿੱਚ ਫੋਨ ਆ ਗਿਆ ਸੀ, ਸੋਰੀ ਵੀਡੀਓ ਕੱਟ ਗਈ ਸੀ, ਆਪਾਂ ਦੁਬਾਰਾ ਕੰਟੀਨਿਊ ਕਰਦੇ ਹਾਂ। ਆਹ ਦੇਖੋ ਆਪਾਂ ਤੁਹਾਨੂੰ ਦਿਖਾ ਰਹੇ ਸੀਗੇ ਨਾ ਸਾਰੇ ਇੱਧਰ, ਜਿਵੇਂ ਬੀਫ ਵਗੈਰਾ ਹੋ ਗਿਆ, ਠੀਕ ਹੈ, ਕਾਓ ਵਗੈਰਾ ਸਾਰਾ ਲੋਕ ਖਾਂਦੇ ਨੇ, ਉਹ ਇਹਨਾਂ ਦਾ ਖਾਣਾ ਹੈ, ਅਤੇ ਆਪਾਂ ਤੁਹਾਨੂੰ ਦਿਖਾ ਦਿੱਤਾ ਹੈ। ਉਸ ਤੋਂ ਇਲਾਵਾ ਜਿਵੇਂ ਇੱਥੇ ਇਹ ਬਿੱਲੀਆਂ ਦਾ ਖਾਣਾ ਹੈ ਜੋ ਬਿੱਲੀਆਂ ਨੂੰ ਪਾਉਂਦੇ ਨੇ, ਖਵਾਉਂਦੇ ਨੇ। ਦੇਖੋ ਆਹ ਫਿਸ਼ ਪੈਕ ਕੀਤੀ ਹੋਈ ਹੈ। ਉਸ ਤੋਂ ਇਲਾਵਾ ਇੱਧਰ ਅੱਗੇ ਇਹਦਾ ਰੇਟ ਅਲੱਗ ਅਲੱਗ ਹੈ। ਇਸ ਤੋਂ ਇਲਾਵਾ ਤੁਹਾਨੂੰ ਆਪਾਂ ਦੱਸ ਦਿੰਦੇ ਹਾਂ, ਜਿਵੇਂ ਆਪਾਂ ਨੂੰ ਕੋਈ ਵੀ ਕਰੀਮ ਵਗੈਰਾ ਚਾਹੀਦੀ ਹੈ, ਸਭ ਕਰੀਮ ਇੱਥੋਂ ਮਿਲ ਜਾਂਦੀਆਂ। ਦੇਖੋ ਕਰੀਮ ਦਾ ਅਲੱਗ ਅਲੱਗ ਰੇਟ ਹੈ। ਸ਼ੈਂਪੂ ਆਹ ਦੇਖੋ, ਸੇਮ ਸ਼ੈਂਪੂ ਕੋਈ ਵੀ ਤੁਸੀਂ ਕੰਪਨੀ ਦਾ ਸ਼ੈਂਪੂ ਯੂਜ ਕਰਦੇ ਕੋਈ ਵੀ ਤੁਸੀਂ ਲੈ ਸਕਦੇ ਹੋ, ਠੀਕ ਹੈ। ਸਾਰੇ ਸਾਰੇ ਸ਼ੈਂਪੂ ਦਿਖਾਇਆ, ਠੀਕ ਹੈ। ਇੱਧਰ ਸਰਫ ਅੱਗੇ ਤੁਸੀਂ ਕੋਈ ਵੀ, ਇਹਦਾ ਅਲੱਗ ਅਲੱਗ ਰੇਟ ਹੈ, ਤੁਸੀਂ ਕੋਈ ਵੀ ਯੂਜ ਕਰਦੇ ਤੁਸੀਂ ਉੱਥੋਂ ਲੈ ਸਕਦੇ ਹਾਂ, ਇਹ ਵੀ ਕੋਈ ਦਿੱਕਤ ਵਾਲੀ ਗੱਲ ਨਹੀਂ ਹੈ। ਅਤੇ ਆਪਣੇ ਦਾ ਮਤਲਬ ਇਹ ਹੈ ਕਿ ਆਪਾਂ ਦੱਸਣਾ ਚਾਹੁੰਦੇ ਕਿ ਤੁਸੀਂ ਇਸ ਸਟੋਰ 'ਤੇ ਆਉਂਗੇ, ਤੁਹਾਨੂੰ ਇੰਡੀਆ ਵਾਲਾ ਸਾਰਾ ਹੀ ਸਮਾਨ ਮਿਲ ਜਾਏਗਾ, ਕੋਈ ਦਿੱਕਤ ਨਹੀਂ ਹੋਏਗੀ, ਸੇਮ ਇੰਡੀਆ ਵਾਲਾ ਹੀ ਮਿਲੇਗਾ। ਅਤੇ ਆਪਾਂ ਅੱਜ ਦੀ ਵੀਡੀਓ ਆਪਾਂ ਇੱਦਾਂ ਆਪਣੀ ਵੀਡੀਓ ਦਾ ਟੋਪਿਕ ਅੱਜ ਇਹ ਸੀ, ਆਪਾਂ ਤੁਹਾਨੂੰ ਦੱਸਣਾ ਚਾਹੁੰਦੇ ਸੀ ਕਿ ਇੱਥੇ ਕੀ ਸਮਾਨ ਮਿਲਦਾ ਹੈ। ਇਸ ਤੋਂ ਇਲਾਵਾ ਇਸ ਤੋਂ ਹੋਰ ਵੀ ਸਮਾਨ ਮਿਲਦਾ ਹੈ, ਜਿਵੇਂ ਤੁਸੀਂ ਚਿਪਸ ਵਗੈਰਾ ਕੁਛ ਹੋਰ ਵੀ, ਟਿਸ਼ੂ ਪੇਪਰ, ਠੀਕ ਹੈ। ਅਤੇ ਤੁਹਾਨੂੰ ਆਪਾਂ ਦਿਖਾਉਣੇ ਹਾਂ ਕਿ ਜਿਵੇਂ ਹੈਂਡ ਵਾਸ਼, ਬਾਡੀ ਵਾਸ਼, ਆਹ ਦੇਖੋ ਇੱਧਰ ਸਾਰੇ ਇੱਥੇ ਹੈਂਡ ਵਾਸ਼, ਬਾਡੀ ਵਾਸ਼, ਤੁਸੀਂ ਕੋਈ ਵੀ ਸ਼ੈਂਪੂ ਯੂਜ ਕਰਦੇ ਆ ਜਾਂ ਕੁਛ ਵੀ, ਉਹ ਤੁਸੀਂ ਜਿਵੇਂ ਇੱਧਰ ਕੋਲਗੇਟ ਵਗੈਰਾ, ਬੁਰਸ਼ ਵਗੈਰਾ ਸਭ ਇੱਥੋਂ ਲੈ ਸਕਦੇ ਹੋ। ਆਪ ਤੁਹਾਨੂੰ ਐਕਸਪਲੇਨ ਕਰ ਦਿੱਤਾ। ਅਤੇ ਅੱਜ ਦੇ ਆਪਾਂ ਇਸ ਵੀਡੀਓ ਦਾ ਟੋਪਿਕ ਇਹ ਸੀ, ਆਪਾਂ ਦੱਸਣਾ ਚਾਹੁੰਦੇ ਸੀਗੇ ਕਿ ਕਿੱਥੋਂ ਕਿੱਥੋਂ ਸਾਰਾ ਸਮਾਨ ਮਿਲਦਾ, ਤੁਹਾਨੂੰ ਕੋਈ ਦਿੱਕਤ ਨਹੀਂ, ਤੁਹਾਨੂੰ ਇੰਡੀਆ ਤੋਂ ਕੁਛ ਵੀ ਸਮਾਨ ਲੈ ਕੇ ਆਉਣ ਦੀ ਕੋਈ ਵੀ ਲੋੜ ਨਹੀਂ ਆ, ਕਿਉਂਕਿ ਸਾਰਾ ਸਮਾਨ ਇੱਥੇ ਈਜ਼ਲੀ ਸੇਮ ਵਧੀਆ ਮਿਲ ਜਾਂਦਾ। ਦੇਖੋ ਲੇਸ ਵਗੈਰਾ ਸੇਮ ਇੰਡੀਆ ਵਰਗੇ, ਇਹਦਾ ਅਲੱਗ ਅਲੱਗ ਰੇਟ ਹੈ। ਇਹਦਾ ਜਿਹੜਾ ਰੇਟ ਹੈ ਜਿਵੇਂ ਡਿਸਕਾਊਂਟ ਅਪ ਡਾਊਨ ਹੁੰਦਾ ਹੀ ਰਹਿੰਦਾ ਹੈ, ਜਿਵੇਂ ਹੁਣ ਕ੍ਰਿਸਮਿਸ ਹੈ ਅਤੇ ਠੀਕ ਹੈ, ਹੁਣ ਇਹਦਾ ਜਿਹੜਾ ਹੈਗਾ ਹੈ ਰੇਟ ਘੱਟ ਹੀ ਹੁੰਦਾ ਰਹਿੰਦਾ ਹੈ। ਅਤੇ ਠੀਕ ਹੈ ਜੀ, ਫਿਰ ਅੱਜ ਦੇ ਲਈ ਆਪਾਂ ਇੰਨੀ ਵੀਡੀਓ ਰੱਖਦੇ ਹਾਂ, ਅਤੇ ਇਹ ਆਪਣੀ ਅੱਜ ਦੀ ਵੀਡੀਓ ਸੀ, ਆਪਾਂ ਤੁਹਾਨੂੰ ਸਾਰਾ ਕੁਛ ਐਕਸਪਲੇਨ ਕਰ ਹੀ ਦਿੱਤਾ ਹੈ, ਅਤੇ ਬਟ ਅੱਜ ਰਸ਼ ਬਹੁਤ ਜ਼ਿਆਦਾ ਹੈ। ਠੀਕ ਹੈ ਜੀ, ਫਿਰ ਅੱਜ ਲਈ ਆਪਾਂ ਇੰਨੀ ਵੀਡੀਓ ਰੱਖਦੇ ਹਾਂ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਅਤੇ ਪਲੀਜ਼ ਮੇਰੇ ਚੈਨਲ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਔਰ ਕਮੈਂਟ ਕਰਨਾ, ਵੱਧ ਤੋਂ ਵੱਧ ਸਪੋਰਟ ਕਰਨਾ। ਠੀਕ ਹੈ ਜੀ, ਫਿਰ ਓਕੇ, ਸਤਿ ਸ਼੍ਰੀ ਅਕਾਲ।